ਪੂਰੇ ਪੰਜਾਬ ਚ ਪਿਛਲੇ 3 ਦਿਨਾਂ ਤੋਂ ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਕਾਰਨ ਸਰਕਾਰ ਨੇ ਸੂਬੇ ਚ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਇਸ ਕਾਰਨ ਜ਼ਿਲ੍ਹਿਆਂ ਨੂੰ ਚੌਕਸ ਰਹਿਣ ਲਈ ਕਿਹਾ ਗਿਆ, ਨਾਲ ਹੀ ਸੂਬੇ ਦੇ ਅੰਦਰ ਹੜ੍ਹ ਦੀ ਸਥਿਤੀ ਨਾਲ ਨਜਿੱਠਣ ਲਈ ਆਫ਼ਤ ਕੰਟਰੋਲ ਰੂਮ ਸਥਾਪਿਤ ਕਰਨ, ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਫੌਜ ਨੂੰ ਤਿਆਰ ਰਹਿਣ ਲਈ ਕਿਹਾ ਗਿਆ। ਨਾਲ ਹੀ ਪੰਜਾਬ ਅੰਦਰ ਵਗਦੇ 3 ਦਰਿਆਵਾਂ ਦੇ ਨਾਲ ਲੱਗਦੇ ਖੇਤਰਾਂ 'ਚ ਰਹਿੰਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਲਈ ਸੰਬੰਧਿਤ ਜ਼ਿਲ੍ਹਿਆਂ ਦੇ ਅਧਿਕਾਰੀਆਂ ਨੂੰ ਲੋੜੀਂਦੀ ਮਾਤਰਾ 'ਚ ਕਿਸ਼ਤੀਆਂ ਦੀ ਵਿਵਸਥਾ ਕਰਨ ਲਈ ਵੀ ਕਿਹਾ ਗਿਆ। ਰਣਜੀਤ ਸਾਗਰ ਡੈਮ ਦਾ ਜਲ ਪੱਧਰ ਖਤਰੇ ਦੇ ਨਿਸ਼ਾਨ ਤੋਂ ਬਹੁਤ ਕਰੀਬ ਪਹੁੰਚ ਗਿਆ। ਖਤਰੇ ਨੂੰ ਦੇਖਦੇ ਹੋਏ ਡੈਮ ਦਾ ਇੱਕ ਫਲੱਡ ਗੇਟ ਖੋਲ੍ਹ ਦਿੱਤਾ ਗਿਆ ਹੈ। ਨਾਲ ਹੀ ਰਾਵੀ ਦੇ ਆਸ ਪਾਸ ਦੇ ਇਲਾਕਿਆਂ ਦੇ ਲੋਕਾਂ ਨੂੰ ਰਾਵੀ ਦੇ ਨਜ਼ਦੀਕ ਨਾ ਜਾਣ ਦੀ ਹਦਾਇਤ ਦਿੱਤੀ ਗਈ ਹੈ। ਰਣਜੀਤ ਸਾਗਰ ਡੈਮ 'ਚ ਪਾਣੀ ਦਾ ਪੱਧਰ 525 ਮੀਟਰ 'ਤੇ ਪਹੁੰਚ ਗਿਆ। ਡੈਮ 'ਚ ਪਾਣੀ ਸਟੋਰ ਕਰਨ ਦੀ ਸਮਰੱਥਾ 527 ਮੀਟਰ ਹੈ। ਇਸ ਦੇ ਚੱਲਦਿਆਂ ਡੈਮ ਦਾ ਇੱਕ ਸਪਿਲ ਗੇਟ ਵੀ ਖੋਲ੍ਹ ਦਿੱਤਾ ਗਿਆ। ਰਣਜੀਤ ਸਾਗਰ ਡੈਮ 8 ਵਜੇ ਸਵੇਰੇ 525.25 ਮੀਟਰ ਜਿਹੜਾ ਹੈਗਾ ਡੈਮ ਹਾਈਟ ਹੈ ਵਾਟਰ ਲੈਵਲ ਦਾ, ਅਤੇ ਪਿੱਛੋਂ ਜਿਹੜਾ ਚਮੇਲਾ ਡੈਮ ਦੇ ਜਿਹੜੇ ਉਹਨਾਂ ਨੇ ਗੇਟ ਖੋਲ੍ਹੇ ਹੋਏ ਸੀ ਉਹ ਉਹਨਾਂ ਨੇ ਬੰਦ ਕਰਤੇ, ਅਤੇ ਸਲੂਇਸ ਗੇਟ ਵੀ ਬੰਦ ਕਰਨ ਲੱਗੇ, ਤਾਂ ਪਿੱਛੋਂ ਜਿਹੜਾ ਇਨਫਲੋ ਹੈ ਉਹ ਕਾਫੀ ਘੱਟ ਗਿਆ, ਅਤੇ ਅਗਲੇ 3-4 ਘੰਟਿਆਂ ਦੇ ਵਿੱਚ ਕਾਫੀ ਹੋਰ ਰਾਹਤ ਮਿਲੇਗੀ। ਅਤੇ ਅੱਗੇ ਅਸੀਂ ਜਿਹੜਾ ਰੇਨੀ ਸੀਜ਼ਨ 'ਚ ਹੁੰਦਾ ਯੂਜਲੀ ਰਣਜੀਤ ਸਾਗਰ ਡੈਮ ਤੋਂ 30-35,000 ਕਿਊਸਿਕ ਅਸੀਂ ਪਾਣੀ ਛੱਡਦੇ ਹਾਂ, ਉਹ ਅਸੀਂ ਪਾਣੀ ਛੱਡਾਂਗੇ। ਸਾਰੇ ਪਠਾਨਕੋਟ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਖੱਡ ਦੇ ਆਲੇ ਦੁਆਲੇ ਜਾਂ ਰਾਵੀ ਦਰਿਆ ਦੇ ਨੇੜੇ ਤੇੜੇ ਜਿੱਥੇ ਪਾਣੀ ਜ਼ਿਆਦਾ ਵਧਣ ਦੀ ਸੰਭਾਵਨਾ ਉੱਥੇ ਨਾ ਜਾਣ, ਅਤੇ ਬਾਕੀਆਂ ਨੂੰ ਵੀ ਸੂਚਿਤ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਿਆ ਜਾ ਸਕੇ। ਲਗਾਤਾਰ ਹੋ ਰਹੀ ਬਾਰਿਸ਼ ਦੇ ਚੱਲਦੇ ਨਦੀ ਨਾਲਿਆਂ ਦੇ ਪਾਣੀ ਦਾ ਪੱਧਰ ਖਤਰੇ ਤੋਂ ਉੱਪਰ ਚਲਾ ਗਿਆ, ਜਿਸ ਦੇ ਚੱਲਦੇ ਖਤਰਾ ਲਗਾਤਾਰ ਮੰਡਰਾ ਰਿਹਾ। ਕਿਆਸ ਲਗਾਏ ਜਾ ਰਹੇ ਨੇ ਜੇਕਰ ਪ੍ਰਸ਼ਾਸਨ ਨੇ ਇਸ ਸੰਬੰਧ ਵਿੱਚ ਜਲਦੀ ਕੋਈ ਠੋਸ ਕਦਮ ਨਾ ਚੁੱਕੇ ਤਾਂ ਪੰਜਾਬ ਵਿੱਚ ਬਾੜ ਆਉਣ ਦੇ ਹਾਲਾਤ ਬਣ ਸਕਦੇ ਨੇ। ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕਰਨ ਤੋਂ ਬਾਅਦ ਦਰਿਆ ਨਾਲ ਲੱਗਦੀ ਸਰਹੱਦੀ ਤਹਿਸੀਲ ਅਜਨਾਲਾ ਵਿੱਚ ਪੈਂਦੇ ਲੋਕਾਂ 'ਚੋਂ ਭਾਰੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਸਾਰੇ ਜ਼ਿਲ੍ਹਿਆਂ ਨੂੰ ਚੌਕਸੀ ਵਰਤਣ ਦੀ ਹਦਾਇਤ ਜਾਰੀ ਕੀਤੀ ਗਈ ਹੈ। ਨਾਲ ਹੀ ਆਫ਼ਤ ਕੰਟਰੋਲ ਬੋਰਡ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਇੱਕ ਪਾਸੇ ਹੜ੍ਹ ਦਾ ਪਾਣੀ ਕੱਢਣ ਲਈ ਇੰਤਜ਼ਾਮ ਕੀਤੇ ਜਾਣ। ਜਿਹੜੀ ਚੰਗੀ ਗੱਲ ਹੈ ਕਿ ਉੱਚ ਦਰਿਆ ਦੇ ਵਿੱਚ ਜਿਹੜਾ ਪਾਣੀ ਕੱਲ੍ਹ 1.5 ਲੱਖ ਕਿਊਸਿਕ ਕ੍ਰੋਸ ਕਰ ਗਿਆ ਸੀ ਉਹ ਅੱਜ ਸਵੇਰੇ 20,000 ਕਿਊਸਿਕ ਰਹਿ ਗਿਆ, ਅਤੇ ਉੱਥੇ ਕਾਫੀ ਰਾਹਤ ਮਿਲੀ ਹੈ। ਅਤੇ ਰਾਵੀ ਦਰਿਆ ਦਾ ਪਾਣੀ ਅੱਗੇ ਜਿਹੜਾ ਉਸ ਏਰੀਆ ਦੇ ਵਿੱਚ ਆਏਗਾ, ਅਤੇ ਉਹ ਬਹੁਤ ਜ਼ਿਆਦਾ ਉਹਦੇ ਵਿੱਚ ਕੈਪੈਸਿਟੀ ਨੁਕਸਾਨ ਕਰਨ ਦੀ ਨਹੀਂ ਰਹੇਗੀ। ਫਿਰ ਵੀ ਅਸੀਂ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਜਿਹੜੇ ਲੋ ਲਾਈਨ ਏਰੀਆਜ਼ ਹੈ ਉਹਨਾਂ ਤੋਂ ਅਗਲੇ 1-2 ਦਿਨਾਂ 'ਚ ਗੁਰੇਜ਼ ਕਰਨ ਜਾਣ 'ਚ, ਅਤੇ ਬਾਕੀਆਂ ਨੂੰ ਵੀ ਇਹਦੇ ਬਾਰੇ ਸੂਚਿਤ ਕਰਨ ਤਾਂ ਕਿ ਆਪਾਂ ਕਿਸੇ ਵੀ ਨੁਕਸਾਨ ਤੋਂ ਪਠਾਨਕੋਟ ਵਾਸੀਆਂ ਨੂੰ ਬਚਾ ਸਕੀਏ। ਬਹਿਰਹਾਲ ਕੁਦਰਤ ਦਾ ਕਹਿਰ ਜਾਰੀ ਹੈ, ਲਗਾਤਾਰ ਹੋ ਰਹੀ ਬਾਰਿਸ਼ ਨਾਲ ਆਮ ਜਨ ਜੀਵਨ ਪ੍ਰਭਾਵਿਤ ਹੋ ਰਿਹਾ। ਸੂਬੇ 'ਚ ਮੀਂਹ ਦੇ ਕਾਰਨ ਪੈਦਾ ਹੋਏ ਹਾਲਾਤ ਦੀ ਸਮੀਖਿਆ ਕਰਨ ਲਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਨੀਅਰ ਅਧਿਕਾਰੀਆਂ ਨਾਲ ਬੈਠਕ ਕਰਨਗੇ। ਲਗਾਤਾਰ ਵਿਗੜਦੇ ਹਾਲਾਤਾਂ ਨੂੰ ਕਾਬੂ ਕਰਨ ਲਈ ਸਰਕਾਰ ਵੱਲੋਂ ਪੁਖਤਾ ਪ੍ਰਬੰਧਾਂ ਦੀ ਗੱਲ ਕਹੀ ਜਾ ਰਹੀ ਹੈ। ਰਿਪੋਰਟ ਡੇਲੀ ਪੋਸਟ ਪੰਜਾਬੀ।